ਪੰਜਾਬ ਕੈਬਨਿਟ ਨੇ ਅੱਜ ਚੰਡੀਗੜ੍ਹ ਵਿੱਚ ਹੋਈ ਮੀਟਿੰਗ ਦੌਰਾਨ ਕਈ ਅਹਿਮ ਫੈਸਲੇ ਲਏ ਜਿਸ ਵਿੱਚ ਪਿਛਲੇ ਲੰਮੇ ਸਮੇਂ ਤੋਂ ਵਿਰੋਧੀ ਧਿਰ ਵੱਲੋਂ ਪ੍ਰਾਪਰਟੀ ਟੈਕਸ ਦੇ ਵਿਰੋਧ ਕਰਨ ਤੋਂ ਬਾਅਦ ਟੈਕਸ ਨੂੰ ਘਟਾਉਣ ਦਾ ਫੈਸਲਾ ਲਿਆ ਗਿਆ ਹੈ। ਇਸ ਦੇ ਨਾਲ ਹੀ ਪੰਜਾਬ ਵਿੱਚ 1 ਅਪ੍ਰੈਲ 2013 ਤੱਕ ਬਣੀਆਂ ਅਣਅਧਿਕਾਰਤ ਕਲੋਨੀਆਂ ਨੂੰ ਸਰਕਾਰ ਵੱਲੋਂ ਹਰੀ ਝੰਡੀ ਦੇ ਦਿੱਤੀ ਗਈ ਹੈ। ਇਸ ਦੇ ਨਾਲ ਹੁਣ ਇਹਨਾਂ ਕਲੋਨੀਆਂ ਨੂੰ ਕੁਝ ਸਰਕਾਰੀ ਕਾਗਜ਼ੀ ਕਾਰਵਾਈ ਤੋਂ ਬਾਅਦ ਜ਼ਰੂਰੀ ਸਹੂਲਤਾਂ ਦਿੱਤੀਆਂ ਜਾਣਗੀਆਂ ਜਿਸ ਵਿੱਚ ਸੜਕਾਂ, ਬਿਜਲੀ ਅਤੇ ਪਾਣੀ ਵਰਗੀਆਂ ਸਹੂਲਤਾਂ ਸ਼ਾਮਲ ਨੇ। ਸੂਬੇ ਵਿੱਚ ਲੰਮੇ ਸਮੇਂ ਤੋਂ ਟੋਲ ਟੈਕਸ ਬੈਰੀਅਰ ਤੇ ਜ਼ਿਆਦਾ ਰਕਮ ਵਸੂਲੀ ਦੀ ਸ਼ਿਕਾਇਤਾਂ ਤੋਂ ਬਾਅਦ ਕੈਬਨਿਟ ਨੇ ਫੈਸਲਾ ਲਿਆ ਹੈ ਕਿ ਬੈਰੀਅਰ ਦੇ ਨੇੜਲੇ ਲੋਕਾਂ ਨੂੰ ਪਾਸ ਮੁਹੱਈਆ ਕਰਵਾਏ ਜਾਣਗੇ ਅਤੇ ਟੋਲ ਟੈਕਸ ਦੀ ਰਕਮ ਨੂੰ ਘੱਟ ਕੀਤਾ ਜਾਏਗਾ। ਕੈਬਨਿਟ ਵਿੱਚ ਇਹ ਵੀ ਫੈਸਲਾ ਲਿਆ ਗਿਆ ਹੈ ਕਿ ਹੁਣ ਲੋਕਾਂ ਨੂੰ ਆਪਣੇ ਵਿਆਹ ਰਜਿਸਟਰ ਜ਼ਰੂਰੀ ਕਰਵਾਉਣੇ ਪੈਣਗੇ। ਇਸ ਤੋਂ ਇਲਾਵਾ ਗਲਤ ਤਰੀਕੇ ਨਾਲ ਬਾਹਰਲੇ ਮੁਲਕਾਂ ਵਿੱਚ ਜਾਣ ਲਈ ਜ਼ਿੰਮੇਦਾਰ ਇਮੀਗ੍ਰੇਸ਼ਨ ਕੰਪਨੀਆਂ ਨੂੰ ਸਰਕਾਰ ਹੁਣ ਆਪਣੇ ਦਾਇਰੇ ਵਿੱਚ ਕਰਨ ਜਾ ਰਹੀ ਹੈ ਤਾਂ ਜੋ ਇਹਨਾਂ ਕੰਪਨੀਆਂ ਦੀ ਜ਼ਿੰਮੇਦਾਰੀ ਤੈਅ ਕੀਤੀ ਜਾ ਸਕੇ। ਜਿਹੜੀਆਂ ਅਨਆਥੋਰਾਈਜ਼ਡ ਕਲੋਨੀਜ਼ ਐਜ਼ ਔਨ April 1, 2013 1 April 2013 ਤੱਕ ਜਿਹੜੀਆਂ ਐਗਜ਼ਿਸਟ ਕਰਦੀਆਂ ਨੇ ਉਹਨਾਂ ਨੂੰ ਰੈਗੂਲਰਾਈਜ਼ ਕਰਕੇ ਅੱਗੋਂ ਔਰ ਜਿੰਨੇ ਉੱਥੇ ਰੈਜ਼ੀਡੈਂਟਸ ਨੇ ਜਿਹੜੇ ਪਹਿਲਾਂ ਰਹਿ ਰਹੇ ਨੇ ਉਹਨਾਂ ਨੂੰ ਸਰਕਾਰ ਵੱਲੋਂ ਸਾਰੀਆਂ ਅਮਿਊਨਿਟੀਜ਼ ਵਗੈਰਾ ਦੇਣ ਦਾ ਬੰਦੋਬਸਤ ਕਰਕੇ ਉਹ ਜਿਹੜਾ ਹੈਗਾ ਉਹ ਫੈਸਲਾ ਕੀਤਾ ਗਿਆ। ਇਸ ਡੇਟ ਤੋਂ ਬਾਅਦ ਕੋਈ ਵੀ ਅਨਆਥੋਰਾਈਜ਼ਡ ਕਲੋਨੀ ਜਿਹੜੀ ਹੈ ਉਹ ਪੰਜਾਬ ਦੇ ਵਿੱਚ ਨਾ ਬਣੇ ਔਰ ਸਾਰੀ ਪਲੈਨ ਜਿਹੜੀ ਡਿਵੈਲਪਮੈਂਟ ਆ ਉਹ ਪਲੈਨਡ ਤਰੀਕੇ ਨਾਲ ਹੋਵੇ। ਦੂਸਰਾ ਹੈਗਾ ਪ੍ਰੋਪਰਟੀ ਟੈਕਸ ਦਾ ਕਿ 1,000 ਗਜ਼ ਦੇ ਉੱਤੇ ਪ੍ਰੋਪਰਟੀ ਟੈਕਸ ਕਿੰਨਾ ਲੱਗੇਗਾ, 500 ਗਜ਼ ਵਾਲੇ 'ਤੇ ਕਿੰਨਾ ਲੱਗੇਗਾ, 100 ਗਜ਼ ਵਾਲੇ 'ਤੇ ਕਿੰਨਾ ਲੱਗੇਗਾ, ਉਹ ਸਾਰੇ ਸਲੈਬਸ ਬਣ ਗਏ ਨੇ। ਉਹ ਸਾਰੇ ਜਿਹੜੇ ਸਲੈਬਸ ਆ ਤੁਹਾਨੂੰ ਅਸੀਂ ਬਾਅਦ ਦੇ ਵਿੱਚ ਉਹ ਡਿਟੇਲਡ ਦਾ ਚਾਰਟ ਬਣਾ ਕੇ ਉਹ ਸਾਰਾ ਤੁਹਾਨੂੰ ਦੇ ਦਿੰਦੇ ਹਾਂ। ਇੱਕ ਹੈਗਾ ਅਸੀਂ ਸਮਝਦੇ ਹਾਂ ਕਿ ਜਿਹੜਾ ਟੋਲ ਟੈਕਸ ਸੜਕਾਂ ਉੱਤੇ ਲੱਗਦੇ ਨੇ ਅੱਗੋਂ ਅਸੀਂ ਕੁਝ ਨੋਰਮਸ ਤੈਅ ਕਰਤੇ ਹੈ ਕਿ ਜਿਹੜੇ ਤਾਂ ਕਿ ਪ੍ਰੋ ਪੈਸੈਂਜਰ ਜਿਹੜੇ ਲੋਕ ਯਾਤਰਾ ਕਰਦੇ ਹੈ ਉਹਨਾਂ ਦੇ ਹਿੱਤ ਦੇ ਵਿੱਚ ਕਿ ਉਹ ਜਿਹੜੇ ਰੇਟਸ ਨੇ ਉਹ ਬਹੁਤ ਹੀ ਜਿਹੜੇ ਨੇ ਉਹ ਉਹਨਾਂ ਨੂੰ ਰੈਸ਼ਨਲਾਈਜ਼ ਕਰਤਾ ਗਿਆ। ਇੱਕ ਹੈ ਕਿ ਜਿਹੜਾ ਮੈਰਿਜ ਕੰਪਲਸਰੀ ਰਜਿਸਟ੍ਰੇਸ਼ਨ ਆਫ ਮੈਰਿਜ ਉਹਦੇ ਵਾਸਤੇ ਪ੍ਰੋਵੀਜ਼ਨ ਤਿਆਰ ਕੀਤੀ ਗਈ ਹੈ ਕਿ ਸਟੇਟ ਦੇ ਵਿੱਚ ਕੋਈ ਵੀ ਜਿਹੜੀ ਮੈਰਿਜ ਹੈ ਉਹਦਾ ਰਜਿਸਟਰ ਹੋਣਾ ਜਿਹੜਾ ਉਹ ਲਾਜ਼ਮੀ ਹੈ। ਖਬਰਾਂ ਦੀ ਦੁਨੀਆ ਵਿੱਚ ਆਓ, ਸਾਡੇ ਨਾਲ ਕਦੇ ਵੀ ਤੇ ਕਿਤੋਂ ਵੀ ਜੁੜੋ। ਆਪਾਂ ਮਿਲਾਂਗੇ ਫੇਸਬੁੱਕ ਤੇ, ਅਸੀਂ ਦੇਖਾਂਗੇ ਯੂਟਿਊਬ ਤੇ, ਸਾਨੂੰ ਫੋਲੋ ਕਰੋ ਟਵਿੱਟਰ ਤੇ। ਖਬਰਾਂ ਨਾਲ ਜੁੜੇ ਰਹੋ ਦਿਨ ਰਾਤ।